ਵੀ ਬੱਚਾ ਬੜਾ ਲੈਕ ਬੜਾ ਲੱਕੀ ਲੱਗਿਆ ਅਤੇ ਸਾਨੂੰ ਵੀ ਉਦਘਾਟਨ ਕਰਨ ਵਾਸਤੇ ਸਿਰਫ 10 ਮਿੰਟ ਸਾਡੇ ਕੋਲ ਭੇਜਦੇ ਕੋਈ ਵੀ ਕਦੇ ਚਲਾ ਕਦੇ ਸਾਨੂੰ ਮਨਾ ਨਹੀਂ ਕਰਦੇ ਇੰਨਾ ਮਾਣ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਿਆਸੀ ਪਾਰੀ ਨੂੰ ਅੱਗੇ ਵਧਾਉਣ ਲਈ ਹੁਣ ਬਾਦਲਾਂ ਦੀ ਤੀਜੀ ਪੀੜ੍ਹੀ 'ਚੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪੋਤੇ ਜਾਣੀ ਮੌਜੂਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਫਰਜ਼ੰਦ ਅਨੰਤਬੀਰ ਸਿੰਘ ਬਾਦਲ ਨੇ ਗਿੱਦੜਬਾਹਾ ਤੋਂ ਸਿਆਸੀ ਅਖਾੜੇ ਵਿੱਚ ਛਲਾਂਗ ਲਾਉਣ ਦਾ ਸੰਕੇਤ ਦਿੱਤਾ ਹੈ। ਦਰਅਸਲ ਲੋਕ ਸਭਾ ਹਲਕਾ ਫਰੀਦਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਸਾਂਝੇ ਉਮੀਦਵਾਰ ਗੁਲਜ਼ਾਰ ਸਿੰਘ ਰਣੀਕੇ ਦੇ ਚੋਣ ਪ੍ਰਚਾਰ ਨੂੰ ਹੰਧਾ ਲਾਉਣ ਲਈ ਗਿੱਦੜਬਾਹਾ ਵਿੱਚ ਪਾਰਟੀ ਦਾ ਦਫ਼ਤਰ ਖੋਲ੍ਹਿਆ ਗਿਆ ਜਿਸ ਦਾ ਉਦਘਾਟਨ ਸੁਖਬੀਰ ਸਿੰਘ ਬਾਦਲ ਦੇ ਪੁੱਤਰ ਅਨੰਤਬੀਰ ਸਿੰਘ ਬਾਦਲ ਨੇ ਕੀਤਾ ਹੈ। ਬੇਸ਼ੱਕ ਨਿੱਕੇ ਬਾਦਲ ਸਾਹਿਬ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ ਪਰ ਗਿੱਦੜਬਾਹਾ ਤੋਂ ਪਾਰਟੀ ਦੇ ਆਗੂ ਡਿੰਪੀ ਢਿੱਲੋਂ ਨੇ ਬਾਦਲ ਪਰਿਵਾਰ ਦੀਆਂ ਤਰੀਫਾਂ ਦੇ ਪੁਲ ਬੰਨ੍ਹਦਿਆਂ ਕਿਹਾ ਕਿ ਬਾਦਲ ਪਰਿਵਾਰ ਨੇ ਹਮੇਸ਼ਾ ਹੀ ਆਪਣਾ ਸਿਆਸੀ ਸਫ਼ਰ ਗਿੱਦੜਬਾਹਾ ਤੋਂ ਸ਼ੁਰੂ ਕੀਤਾ ਹੈ ਅਤੇ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਅਨੰਤਬੀਰ ਸਿੰਘ ਬਾਦਲ ਵੀ ਆਪਣੇ ਦਾਦਾ ਜੀ ਅਤੇ ਪਿਤਾ ਜੀ ਦੇ ਨਕਸ਼ੇ ਕਦਮ 'ਤੇ ਚੱਲ ਰਹੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਬਾਦਲ ਪਰਿਵਾਰ ਵੱਲੋਂ ਆਪਣੇ ਫਰਜ਼ੰਦ ਅਨੰਤਬੀਰ ਸਿੰਘ ਬਾਦਲ ਨੂੰ ਗਿੱਦੜਬਾਹਾ ਵਿੱਚ ਭੇਜਣਾ ਅਤੇ ਸਿਆਸੀ ਦਫ਼ਤਰ ਦਾ ਉਦਘਾਟਨ ਕਰਵਾਉਣਾ ਭਵਿੱਖ ਵਿੱਚ ਕੀ ਰੰਗ ਦਿਖਾਉਂਦਾ ਹੈ? ਇਹ ਬੱਚਾ ਕਾਫ਼ੀ ਦਿਨ ਤੋਂ ਇੱਥੇ ਬਾਦਲ ਮਤਲਬ ਕਿ ਆਏ ਹੋਏ ਸੀ ਅਤੇ ਅਸੀਂ ਬੀਬਾ ਜੀ ਹਰਸਿਮਰਤ ਬਾਦਲ ਨੂੰ ਅਤੇ ਕਾਕਾ ਜੀ ਅਸੀਂ ਤਾਂ ਉਹਨਾਂ ਨੂੰ ਕਾਕਾ ਜੀ ਕਹਿੰਦੇ ਹਾਂ, ਹੈ ਤਾਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਅਤੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਇਹ ਮਤਲਬ ਕਿ ਬੱਚਾ ਬੜਾ ਲਾਇਕ ਬੜਾ ਲੱਕੀ ਲੱਗਿਆ ਵੀ ਸਾਨੂੰ ਜੀ ਉਦਘਾਟਨ ਕਰਨ ਵਾਸਤੇ ਸਿਰਫ ਇਹਨੂੰ 10 ਮਿੰਟ ਸਾਡੇ ਕੋਲ ਭੇਜ ਦਿਓ। ਅਤੇ ਪਿਆਰ ਉਹਨਾਂ ਦਾ ਇੰਨਾ ਵੀ ਜੋ ਵੀ ਅੱਜ ਤੱਕ ਅਸੀਂ ਉਹਨਾਂ ਤੋਂ ਕੋਈ ਵੀ ਕਦੇ ਸਵਾਲ ਪਾਇਆ ਕੋਈ ਵੀ ਕਦੇ ਗੁਜ਼ਾਰਿਸ਼ ਕੀਤੀ ਆ ਕਦੇ ਸਾਨੂੰ ਮਨਾ ਨਹੀਂ ਕਰਦੇ, ਇੰਨਾ ਮਾਣ ਆ। ਉਹ ਕਹਿੰਦੇ ਯਾਰ ਤੁਹਾਡਾ ਬੱਚਾ ਤੁਸੀਂ ਲੈ ਜਾਓ। ਬਾਦਲ ਪਰਿਵਾਰ ਦੀ ਰਾਜਨੀਤੀ ਕਿੱਧਰੋਂ ਤੋਂ ਸ਼ੁਰੂ ਹੋਈ ਹੈ, ਕੀ ਮੰਨ ਲਿਆ ਜਾਵੇ ਵੀ ਇੱਥੋਂ ਵੀ ਸ਼ੁਰੂਆਤ ਹੋ ਗਈ? ਇਹ ਹੁਣ ਤੁਹਾਡੇ ਤੇ ਮੰਨ ਲਓ ਜੀ, ਬਾਦਲ ਸਾਹਿਬ ਤੋਂ ਲੈ ਕੇ ਨਾਲ ਆ। ਪਹਿਲਾਂ ਬਾਦਲ ਸਾਹਿਬ ਦੀ ਪੂਰੀ ਸੇਵਾ ਕੀਤੀ, ਫਿਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਪਿੱਛੇ ਲੱਗੇ ਹੋਏ ਆ ਤੇ ਅੱਜ ਅਸੀਂ ਤੀਜਾ ਨੀਂਹ ਪੱਥਰ ਵੀ ਰੱਖਤਾ, ਹੁਣ ਤੀਜੀ ਪੀੜ੍ਹੀ ਚੱਲ ਪਈ ਹੈ ਬਾਦਲ ਸਾਹਿਬ। ਤੁਸੀਂ ਦੇਖ ਹੀ ਰਹੇ ਹੋ ਸਾਰੀ ਹਜੂਮ ਸਾਰਾ ਗਿੱਦੜਵਾ ਪਿਆਰ ਦੇਣ ਵਾਸਤੇ ਆਇਆ ਬੱਚੇ ਨੂੰ ਦੇਖਣ ਵਾਸਤੇ ਆਇਆ ਕਿ ਅਸੀਂ ਜਿਨ੍ਹਾਂ ਦੇ ਪਿੱਛੇ ਲੱਗੇ ਹੋਏ ਹਾਂ ਸਰਦਾਰ ਬਾਦਲ ਦੇ, ਉਦੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ, ਅੱਜ ਉਹਨਾਂ ਦਾ ਬੇਟਾ ਮਤਲਬ ਕਿ ਸਾਡੇ ਵਿੱਚ ਵਿਚਰ ਰਿਹਾ, ਤੀਜੀ ਪੀੜ੍ਹੀ ਸਾਡੇ ਨਾਲ ਚੱਲ ਪਈ ਅਤੇ ਇੱਥੇ ਕਈ ਇਹੋ ਜਿਹੀਆਂ ਆਪਣਾ ਪੀੜ੍ਹੀਆਂ ਹੈਗੀਆਂ ਜਿਹੜੀਆਂ ਪੰਜ ਪੀੜ੍ਹੀਆਂ ਚੱਲ ਪਈਆਂ। ਆਹ ਸਾਡੇ ਸਰੂਪ ਚੰਦ ਜੀ ਅੰਕਲ ਖੜੇ ਆ, ਹੋਰ ਬੜੇ ਖੜੇ ਆ। ਸੋ ਇਦੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਆ ਕਿ ਜਿਹੜਾ ਅਖੀਰਲਾ ਸਭ ਤੋਂ ਮਤਲਬ ਕਿ ਛੋਟਾ ਚਿਰਾਗ ਸੀ ਬਾਦਲ ਸਾਹਿਬ ਦਾ, ਉਹ ਵੀ ਲੋਕਾਂ ਨੂੰ ਅੱਜ ਉਹਨਾਂ ਨੇ ਸਮਰਪਿਤ ਕਰਤਾ। ਬਿਊਰੋ ਰਿਪੋਰਟ, ਵਿਜ਼ਨ ਪੰਜਾਬ ਟੀਵੀ। ਦੁਨੀਆ ਭਰ ਦੀਆਂ ਤਾਜ਼ਾ ਤਰੀਨ ਖਬਰਾਂ ਅਤੇ ਮਨੋਰੰਜਨ ਭਰਪੂਰ ਪ੍ਰੋਗਰਾਮਾਂ ਦਾ ਲਾਹਾ ਲੈਣ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਵਿਜ਼ਨ ਪੰਜਾਬ ਟੀਵੀ ਤੇ ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਤੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਵੀ।